हाँ जी फिर टाइम आ चुका है तो आप करो भजन की तैयारी चा होस्पिटल जाने क्योंकि दीदी होनी का फोन आया आप फटाफट उन घरों निकलना। सही दसा नहाते भी नहीं सिर्फ ब्रश किया मूँह धोता तो अरनाज में उठा लिया वा अरनाज तो बैड तो डिग गई सी हमने अपने सुती पे बड़ूम करके थले फिर अरनाज मम्मी ने चुका के सलाती हूँ अरनाज उठा लिया तो मम्मी मम्मी ने नहा लिया है ना तुम नहा लिया तो आप चले हम तो डैड न आ जाओ पिछे पिछे ठीक है ऐसे कैसे देख रहे हो आ जाना ठीक है चौड़े हो गए सो गए सो जाओ चलिए फिर जसमीत कौर गड्डी गड्डी चलो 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 लड्डू चौथा बेबी आने वाला है ते हुन जीत कर रहे गड्डी फटाफट चल दें क्योंकि दीदी पहुंच गए हो या और डॉक्टर किसी भी टाइम आने वाले होंगे तो मैं रात ही इतनी सुती थी क्यों क्योंकि उतो चली गई थी मैं फोन जीत छट के आई थी कि मैंने तुम्हें देखा लास्ट ब्लॉक च बट अरनास चंगी भली सो गई उतने डॉगी पौ पे क्योंकि ग्राउंड फ्लोर है बाहर की साइड रूम आ तो बहुत ज़्यादा आवाज़ आ रही थी फिर अरनास नहीं सुती तो रात 2:15 बजे मैं इतने वापस आई अगली समान सो फाइनली आप हॉस्पिटल पहुँच गए तो हम चल दें अंदर जी आई भी अंदर ही है दीदी भी अंदर ही है दीदी न चलो दीदी तो अपने वाले रूम च होंगे पर जी आई है सू इतों मिल जाएंगे कि चलो फटाफट दीदी मिल लीए बातें मार रही है चुप करके लेट जा तेरी नहीं तो एक घंटे बाद पूछूंगा तेरी बातें कहाँ है ना जीजू सही बात है एक घंटे बाद दीदी इशारे करेगी इशारे भी नहीं करेगी ऐदा मुंह चाके वेख ऐदा वेख हाँ तेरे पास ही था मम्मी टेंशन हो रही है आपको सेम मेनू भी भूख लगी है मेनू भी भूख लगी है पर टेंशन भी है कि हम दीदी अजे डॉक्टर आई नहीं है दीदी जो डॉक्टर आएगी उदो ही बेबी होएगा तो मम्मी नू तो टेंशन है मम्मी नू भी टेंशन है पर दीदी तुसी तो टेंशन लैनी ही नहीं है तुसी टेंशन लीती तो काम खराब है हाँ हाँ जो तो बेबी होएगा ना हाँ लंगड़ी नहीं पर मम्मी मेनू तो अगले दिन दिता सी हाँ हाँ मेनू भी अगले दिन ही दिता सी हुण देखो की करदे आ चलो हूँ आप इतने बाहर ही वेट करते हैं तो डॉक्टर बस आने वाले फिर दीदी लग जाए सो दीदी लग गया बेबी जी तो हम आप इतने वेट कर रहे हैं कि बहुत ज़्यादा घबराहट हो रही है बहुत ज़्यादा टेंशन हो रही है बेबी भी ठीक हो दीदी भी ठीक हो सारे इतने खड़े हैं सारे ही टेंशन है कैसा लग रहा आपको धड़कने तेज है आफ्टर ऑल आप मामा बनने वाले हो एक बारी हो मैं मामी इधर ही किधर ऐसा कहते हैं एक बारी हो से तुम मुझे ले सकते हो ऐसे पेट में गुदगुदी सी हो रही है ना पेट में नहीं टेंशन हो रही है टेंशन हो रही है और मामा सर जी तुमको इस तरह टेंशन टेंशन हो रही है गुदगुदी हो रही है डॉक्टर नहीं आए
ਬਟ ਦੀਦੀ ਨੂੰ ਲੱਗ ਗਿਆ ਹੋਇਆ ਡਾਕਟਰ ਅਜੇ ਆਈ ਨਹੀਂ ਹੈ ਸੋ ਕੀਪ ਵੇਟਿੰਗ ਅੱਜ ਬੜੀ ਦੀਦੀ ਬਣ ਗਈ ਹਾਂ ਜੀ ਫਿਰ ਬੇਬੀ ਹੋ ਚੁੱਕਾ ਅਤੇ ਤੁਹਾਨੂੰ ਟਾਈਮ ਦੇ ਅਕੋਰਡਿੰਗ ਦੱਸ ਦਾਂਗੇ ਕੀ ਹੋਇਆ ਹਲੇ ਹਲੇ ਪਹਿਲੇ ਬੇਬੀ ਪਹਿਲੇ ਵੇਖ ਲਏ ਪਹਿਲੇ ਬੇਬੀ ਵੇਖ ਲਏ ਫਿਰ ਤੁਹਾਨੂੰ ਸਾਰਿਆਂ ਨੂੰ ਦੱਸਦੇ ਹਾਂ ਅਤੇ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਸਾਨੂੰ ਅਤੇ ਅਨਾਜ ਵੱਡੀ ਦੀਦੀ ਬਣ ਗਈ ਸੋ ਇੱਥੇ ਨਾ ਸਾਰੇ ਬਹੁਤ ਜ਼ਿਆਦਾ ਖੁਸ਼ ਹੈਗੇ ਆ ਕਿਉਂਕਿ ਬੇਬੀ ਹੋ ਗਿਆ ਸਾਰੇ ਫੋਨ ਕਰ ਰਹੇ ਹੁਣ ਅਸੀਂ ਵੀ ਹਰਜੀਤ ਤੇ ਹੀਨਾ ਦੀਦੀ ਨੂੰ ਦੱਸਤਾ ਹੋਇਆ ਕਿ ਬੇਬੀ ਹੋ ਗਿਆ ਆ ਅਤੇ ਸਾਰੇ ਬਹੁਤ ਖੁਸ਼ ਹੈ ਸਾਰੇ ਫੋਨ ਕਰਕੇ ਇੱਕ ਦੂਸਰੇ ਨੂੰ ਸਭ ਨੂੰ ਦੱਸ ਰਿਹਾ ਕਿ ਬੇਬੀ ਹੋ ਗਿਆ ਦੀਦੀ ਅਜੇ ਅੰਦਰ ਹੀ ਆ ਦੀਦੀ ਅਜੇ ਆਏ ਨਹੀਂ ਹੈ ਨਾ ਬੇਬੀ ਆਇਆ ਬਾਹਰ ਨਹੀਂ ਆਇਆ ਜੇ ਕੋਈ ਵੀ ਨਹੀਂ ਦੇਖਣ ਨੂੰ ਮਿਲਿਆ ਸਾਨੂੰ ਹਾਂਜੀ ਫਿਰ ਆਪਾਂ ਦੀਦੀ ਨੂੰ ਹਲੇ ਅੰਦਰ ਸਟਿਚਿਸ ਲੱਗ ਰਹੇ ਨੇ ਅਤੇ ਬੇਬੀ ਚਲਾ ਗਿਆ ਨਰਸਰੀ ਦੇ ਵਿੱਚ ਹੈ ਨਾ ਅਤੇ ਬਹੁਤ ਕਿਊਟ ਹੈ ਬੇਬੀ ਸਾਡਾ ਇੱਕ ਮਿੰਟ ਜਾਣ ਦਿਓ ਚਲੋ ਹੁਣ ਬੋਲੋ ਫਿਰ ਦਿਲ ਨੂੰ ਥੋੜੀ ਤਸੱਲੀ ਹੋ ਜਾਂਦੀ ਹੈ ਪੂਰੇ ਤਰੀਕੇ ਦੇ ਨਾਲ ਹਾਂ ਤੇ ਆਪਾਂ ਸਵੇਰ ਦਾ ਕੁਛ ਨਹੀਂ ਖਾਧਾ ਸੀ ਤੇ ਲਾਗੇ ਹੁਣ KFC ਸੀਗਾ ਆਪਾਂ ਚੱਲ ਇੱਥੋਂ ਹੀ ਕੁਛ ਖਾ ਲਈਏ ਲੈ ਲਾਂਗੇ ਪਤਾ ਇੱਥੋਂ ਨਹੀਂ ਲਵਾਂਗੇ ਤੇ ਉਹ ਕਿਉਂਕਿ ਅੱਧੇ ਵੈਜੀਟੇਰੀਅਨ ਨੇ ਹੈ ਨਾ ਅਤੇ ਆਪਾਂ ਵੈਜ ਖਾਵਾਂਗੇ ਕਿਉਂਕਿ ਆਪਾਂ ਗੁਰਦੁਆਰਾ ਮੱਥਾ ਟੇਕਾਂਗੇ ਹੁਣੇ ਜਾ ਕੇ ਅਤੇ ਬਾਕੀ ਰੱਬ ਦਾ ਸ਼ੁਕਰ ਹੈ ਸਭ ਕੁਛ ਸਹੀ ਸਲਾਮਤ ਵਧੀਆ ਤਰੀਕੇ ਨਾਲ ਹੋ ਗਿਆ ਅਤੇ ਜਿਹੜਾ ਸਾਡੀ ਜ਼ਿੰਦਗੀ 'ਚ ਹੁਣ ਨਵਾਂ ਪਰਸਨ ਜੁੜ ਚੁੱਕਾ ਹੈ ਨਾ ਅਤੇ ਰੱਬ ਉਹਦੀ ਦੀਦੀ ਕੋਲ ਦੀਦੀ ਦਾ ਰੂਮ ਨੰਬਰ 9737 ਸੀਗਾ ਅਤੇ ਤੁਸੀਂ ਹੁਣ ਇੱਥੇ ਰੁਕੋ ਆਪਾਂ ਆਉਂਦੇ ਹਾਂ ਡੈਡੀ ਵੀ ਆ ਰਹੇ ਹਾਂ ਅਤੇ ਆਪਾਂ ਘਰ ਆਉਂਦੇ ਤੇ ਦੀਦੀ ਤੇ ਆ ਕੇ ਸੋ ਗਈ ਦੀਦੀ ਨਾਲ ਵੀ ਸਭ ਨੂੰ ਮਿਲਾਵਾਂਗੇ ਹਲੇ ਚਲੀਏ ਇਹ ਸਾਰਾ ਕੁਝ ਤੋਤੇ ਵਾਂਗੂ ਬੋਲ ਰਹੀ ਹੈ ਤੋਤਾ ਵਿਰਟੂ ਤੋਤਾ ਮਿਰਚੀ ਤੋਤਾ ਚੱਲ ਕੋਈ ਨਹੀਂ ਚੱਲਦੇ ਫਿਰ ਆਪਾਂ ਲਿਫਟੇ ਟੂ ਟੂ ਕਰ ਰਹੇ ਛੋਟੀ ਸਿਸਟਰ ਫਟਾਫਟ ਆ ਗਏ ਤੇ ਜਸਮੀਤ ਜੀ ਮਾਮੀ ਜੀ ਸਭ ਤੋਂ ਵਧੀਆ ਚੀਜ਼ ਦੱਸਾ ਵੱਡੀ ਸਿਸਟਰ ਜੀ ਉਹ ਵੱਡੀ ਸਿਸਟਰ ਜੀ ਸਾਡੇ ਵਿੱਚ ਬਸ ਇਹੀ ਹੈ ਮੇਨ ਕਿ ਅਨਾਜ ਦਾ ਹੀ ਨਵਾਂ ਰਿਸ਼ਤਾ ਆ ਗਿਆ ਹਨਾ ਤੇ ਸਾਨੂੰ ਨਵਾਂ ਕਿ ਹਾਂ ਹੁਣ ਤੱਕ ਬੇਬੀ ਸਾਡਾ ਬੋਲਦਾ ਕਿ ਹਾਂ ਮਮਾ ਏਦਾਂ ਸੁਣਨ ਨੂੰ ਮਾਮੀ ਹਨਾ ਐ ਹੁਣ ਸੁਣਨ ਚਲੋ ਦੇਖਦੇ ਆ ਕਿ ਹੁਣ ਜਿੱਦਾਂ ਜਿੱਦਾਂ ਅੱਗੇ ਵਧਾਂਗੇ ਉਦਾਂ ਉਦਾਂ ਟਾਈਮ ਨਾਮ ਹਰ ਚੀਜ਼ ਹੁਣ ਹਰ ਚੀਜ਼ ਸੋਚਣੀ ਆ ਕੀ ਕਰਨਾ ਉਹਦੇ ਲਈ ਹਨਾ ਕਿੱਦਾਂ ਦੇ ਕੱਪੜੇ ਲੈਣੇ ਆ ਕੀ ਚੀਜ਼ ਪਲਾਨ ਕਰ ਰਹੇ ਸਭ ਤੁਹਾਨੂੰ ਦੱਸਾਂਗੇ ਇੱਕ ਗਿਲਾਸ ਮੰਗਿਆ ਸੀ ਟੈਂਕ ਇਹ ਕੀ ਮੱਗਾ ਚੱਕ ਲਈ ਨਹਾਉਣ ਵਾਲਾ ਸ਼ੇਕ ਵਾਲਾ ਨਹੀਂ ਆ ਬੀਅਰ ਵਾਲਾ ਗਿਲਾਸ ਆ ਏਡਾ ਵੱਡਾ ਪਾਪਾ ਏਦਾਂ ਨਾ ਜਾਂਦਾ ਜਾਂਦਾ ਤਿੜਪੜ ਬੰਨਦਾ ਜਾਵਾਂ ਰੱਖ ਦੇ ਇੰਨਾ ਸੋਹਣਾ ਮੌਸਮ ਹੋਇਆ ਤੇ ਆਪਾਂ ਦੋਨੋਂ ਨਿਕਲੇ ਆ ਜਸਮੀਤ ਦਾ ਹੇਅਰ ਮਾਸਕ ਲੈਣ ਕਿਉਂ ਕਿਉਂਕਿ ਸਿਰ ਧੋਣਾ ਇਹਨੇ ਤੇ ਇਹਨੂੰ ਇੰਨੀ ਸ਼ਰਮ ਨਹੀਂ ਆਈ ਕਿ ਘਰ ਵਾਲਾ ਵੀ ਗਿੱਲਾ ਹੋਊਗਾ ਆਪ ਤੇ ਦੇਖੋ ਛੱਤਰੀ ਫੜ ਕੇ ਪਿੱਛੇ ਸੇਵ ਹੋ ਕੇ ਬੈਠ ਗਈ ਠੀਕ ਹੈ ਤੇ ਆਪ ਤੇ ਇੱਦਾਂ ਛੱਤਰੀ ਫੜ ਕੇ ਬੈਠੀ ਲੇਕਿਨ ਮੇਰੀ ਸਾਰੀ ਟੀ ਸ਼ਰਟ ਫਰੰਟ ਪਾਸ ਤੋਂ ਭਿੱਗ ਗਈ ਆ ਤੇ ਸ਼ਰਮ ਹੈ ਹੀ ਨਹੀਂ ਮੈਂ ਕਹਿ ਤੇਰਾ ਸ਼ਰਮ ਹੈ ਹੀ ਨਹੀਂ ਤੇ ਹੁਣ ਆਪਾਂ ਚੱਲੇ ਹਾਂ ਘਰ ਵੱਲ ਨੂੰ ਜਾ ਕੇ ਹਲੇ ਕਿਉਂਕਿ ਸਾਨੂੰ ਹੋਸਪਿਟਲ ਵੀ ਫੇਰ ਜਾਣਾ ਬੇਬੀ ਦੇਖਣ ਹਲੇ ਆਪਾਂ ਮਤਲਬ ਆਪਾਂ ਵੇਖ ਲਿਆ ਤੇ ਉਵੇਂ ਵੇਖਿਆ ਜਦੋਂ ਆਪਰੇਸ਼ਨ ਥੀਏਟਰ ਤੋਂ ਬਾਹਰ ਆਇਆ ਸੀ ਹਾਂ ਤੇ ਉਹ ਹਲੇ ਉਹਨੂੰ ਦੇਖਿਆ ਨਹੀਂ ਉਹਨੂੰ ਪੈ ਕੇ ਹੱਥ ਬਹਿ ਨਹੀਂ ਫੜਿਆ ਜਸਮੀਤ ਤਾਂ ਫੜ ਲਿਆ ਅਤੇ ਬਸ ਵੇਟ ਹੈ ਬਸ ਇਸ ਤੋਂ ਬਾਅਦ ਆਪਾਂ GI ਉਹਨੀ ਰੋਟੀ ਵੀ ਬਣਾਉਣੀ ਹੈ ਕਿਉਂਕਿ ਰਾਤ GI ਦੀ ਕਿਉਂਕਿ ਮੰਮੀ ਨੇ ਰੁਕਣਾ ਹਸਪੀਟਲ ਤੇ GI ਰੁਕੇਗੇ ਨਾਲ ਤੇ ਮੰਮੀ ਤੇ GI ਦੀ ਰੋਟੀ ਲੈ ਕੇ ਜਾਣੀ ਹੈ ਰਾਤੀ
ਕੀ ਪੈਕ ਕੀਤਾ ਜੀ ਜਲੇਬੀ ਜਲੇਬੀਆਂ ਵੀ ਲੈ ਕੇ ਚੱਲ ਓਏ ਜਲੇਬੀਆਂ ਵੀ ਲੈ ਕੇ ਚੱਲਨੀ ਹੈ ਗਿਰਾ ਹਗਮ ਦੇ ਉੱਪਰ ਹਗਮ ਤੂੰ ਮੇਰੇ ਕੋ ਗੇਰਨਾ ਦਿੱਤਾ ਐਸੇ ਕਰੇਗਾ ਤੂੰ ਆ ਜਲੇਬੀਆਂ ਭਰਜਾਈ ਨੇ ਪੈਕ ਕਰਕੇ ਦਿੱਤੇ ਆ ਤੇ ਡੈਡੀ ਨਹੀਂ ਜਾ ਰਹੇ ਡੈਡੀ ਹੁਣ ਘਰੇ ਨੇ ਡੈਡੀ ਕਹਿੰਦੇ ਮੈਂ ਕੱਲ ਸਵੇਰੇ ਜਾਵਾਂਗਾ ਡੈਡੀ ਨੂੰ ਰੋਟੀ ਨਹੀਂ ਜਾ ਰਹੇ ਅਮਰਜੀਤ ਭਾਜੀ ਤੇ ਇੱਥੇ ਜਾਣ ਚਲੀਏ ਛੋਟੇ ਬੇਬੀ ਨੂੰ ਮਿਲਣ ਚਲੀਏ ਉਹਦੀ ਚਪਲਾ ਪਾ ਰਹੀ ਆ ਗੰਮ ਦੀ ਓਏ ਭਾਜੀ ਭਾਜੀ ਪਾ ਲੈ ਭਾਜੀ ਪਾ ਲੈ ਭਾਜੀ ਨੇ ਪਾ ਲਈ ਚਲੋ ਤੂੰ ਆਪਣੇ ਕ੍ਰੌਕਸ ਪਾ ਚਲੋ ਨਾ ਕ੍ਰੌਕਸ ਪਾਓ ਚਲੋ ਚਲ ਕ੍ਰੌਕਸ ਪਾ ਚਲ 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 ਜਲਦੀ ਜਾਓ ਕ੍ਰੌਕਸ ਪਾਓ ਅਰੂ ਕੀ ਕਰਦਾ ਜੈ ਕਹਿੰਦਾ ਆਰੀ ਰੋਟੀ ਥਾ ਪੈਰਾਂ ਚ ਰੱਖਣੀ ਪਈ ਇੱਥੇ ਕਿਉਂਕਿ ਪਿੱਛੇ ਸਿੱਧਾ ਡੱਬਾ ਮੈਂ ਰੱਖਦੀ ਤੇ ਡਰ ਸੀਗਾ ਗਿਰਨ ਦਾ ਤੇ ਇਸ ਕਰਕੇ ਮੈਂ ਥੱਲੇ ਰੱਖੀ ਆ ਤੇ ਮੰਮੀ ਦੇ ਕੱਪੜੇ ਵੀ ਆ ਪਲੇਟਾਂ ਵੀ ਆ ਰੋਟੀ ਖਾਣ ਨੂੰ ਕੀ ਆ ਕੀ ਆ ਬਹੁਤ ਪਰੇਸ਼ਾਨ ਕੀਤਾ ਹੋਇਆ ਇਸ ਕੁੜੀ ਨੇ ਮੂੰਹ ਦੇ ਕਿੱਦਾਂ ਲੱਗ ਰਿਹਾ ਸਹੀ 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 ਰੋਣਕਾਂ ਲਾਈਆਂ ਨੇ ਜਾ ਮਰੂ ਨੇ ਫਿਰ ਹੱਥ ਜੋੜ ਲਏ ਤਾਂ ਜੇ ਗੁਰਦੁਆਰਾ ਮੰਦਿਰ ਮਸਜਿਦ ਜੋ ਆਂਦਾ ਨਾ ਨਾ ਸਾਥ ਜੋੜ ਦਿੰਦੀ ਆ ਕਿਉਂਕਿ ਬੱਚੇ ਦਾ ਦਿਲ ਹੁੰਦਾ ਹੈ ਸਾ ਵੈਸੇ ਵੀ ਰੱਬ ਇੱਕੋ ਹੀ ਆ ਇੱਕ ਨਾ ਕਮੈਂਟ ਆਇਆ ਸੀਗਾ ਸਾਡੇ ਵਲੌਗ ਤੇ ਕਿ ਜਸਮੀਤ ਦੀਦੀ ਨਾ ਲੈਕਚਰ ਬਹੁਤ ਦਿੰਦੀ ਆ ਮੇਰਾ ਵੀ ਆ ਫਿਰ ਬਾਅਦ ਚ ਲਿਖਿਆ ਸੀਗਾ ਜਸਟ ਕਿਡਿੰਗ ਮਾਈਂਡ ਨਾ ਕਰਨਾ ਯਾ ਲੈਕਚਰ ਕਿਉਂ ਸਭ ਦਾ ਇੱਕ ਆਪਣਾ ਅਲੱਗ-ਅਲੱਗ ਤਰੀਕਾ ਹੁੰਦਾ ਬੋਲਣ ਦਾ ਬਾਕੀ ਮੈਂ ਤਾਂ ਬਹੁਤ ਹੱਸੀ ਆਪਾਂ ਤੇ ਕਦੀ ਦਿਲ ਤੇ ਲਾਈ ਨਹੀਂ ਬਾਕੀ ਮੈਂ ਤਾਂ ਹੱਸੀ ਬਹੁਤ ਉਹ ਕਮੈਂਟ ਪੜ ਕੇ ਨਾ ਤੇ ਕੀ ਆ ਦੇਖੋ ਨਾ ਕੈਮਰਾ ਪਰਾ ਕਰੀ ਜਾਂਦੀ ਆ ਉਹ ਕਿਹੜੀ ਮੇਰੇ ਤੇ ਰੱਖੋ ਬਸ ਆ ਬੰਦੀ ਰੋਣ ਕਿਹੜਾ ਗੁਰਦੁਆਰਾ ਮੰਦਿਰ ਆ ਗਿਆ ਜਿੱਤੇ ਤੂੰ ਹੱਥ ਜੋੜ ਤੇ ਹੁਣ ਤਾਂ ਕੁਝ ਨਹੀਂ ਆਇਆ ਤੇ ਨਾ ਬੇਬੀ ਨੂੰ ਬਸ ਉਹੀ ਦੇਖਿਆ ਹੋਇਆ ਮਾਰਨਿੰਗ ਦਾ 1 ਮਿੰਟ ਲਈ ਜਿਹੜਾ ਦੇਖਿਆ ਸੀ ਉਸ ਤੋਂ ਬਾਅਦ ਤਾਂ ਦੇਖਿਆ ਨਹੀਂ ਉਹਨੇ ਕਹਿ ਰਿਹਾ ਕਿ 10 ਵਜੇ ਬੇਬੀ ਨੂੰ ਲੈ ਕੇ ਆਣਗੇ ਤੇ 9:30 ਹੋ ਗਏ ਆ ਇੱਕ ਚੀਜ਼ ਹੈ ਹਸਪੀਟਲ ਚ ਨਾ ਪਤਾ ਕੀ ਚੱਲ ਰਿਹਾ ਬੇਬੀ ਨੂੰ ਸੇ ਫੀਡ ਕਰਾਉਣ ਲਈ ਲੈ ਕੇ ਆਂਦੇ ਆ ਫਿਰ ਲੈ ਜਾਂਦੇ ਆ ਤੇ ਹੁਣ ਸੇ ਫੀਡ ਕਰਾਉਣ ਲਈ ਲੈ ਕੇ ਆਏ ਨੇ 10 ਵਜੇ ਆਇਆ ਉਹ ਦੇਖ ਨਾ ਹੱਥ ਪਿੱਛੇ ਮੰਮੀ ਨੂੰ ਓਏ 1 ਮਿੰਟ ਕੀ ਆ ਤੇ ਹੁਣ ਫੇਰ ਡਾਕਟਰ ਨੇ ਫੀਡ ਕਰਾਉਣ ਲਈ ਬੇਬੀ ਨੂੰ ਭੇਜਣਾ ਫੇ ਬੇਬੀ ਨੇ ਨਰਸਰੀ ਚ ਚਲੇ ਜਾਣਾ ਹਾਂ ਕੱਲ ਹੀ ਦੇਣਗੇ ਸ਼ਾਇਦ ਪੂਰੇ ਦਿਨ ਦੇ ਹਾਂ ਸੋ ਸੋ ਦੇਖ ਆਈਏ ਫਟਾਫਟ ਜਿੰਨੇ ਵੀ ਦੇਰ ਲਈ ਦੇਖਣ ਨੂੰ ਮਿਲਦਾ ਬੇਬੀ ਹੈਨਾ ਤੇ ਬਾਕੀ ਤਾਂ ਫਿਰ ਕੱਲ ਹੀ ਦੇਖਣ ਨੂੰ ਮਿਲੇਗਾ ਬਾਕੀ ਹੋਇਆ ਕੀ ਹੈ ਬੋਏ ਹੋਈ ਹੈ ਗਰਲ ਹੋਈ ਹੈ ਕੀ ਹੋਇਆ ਆ ਉਹ ਅਸੀਂ ਤੁਹਾਨੂੰ ਹੁਣ ਅੱਗੇ ਆਉਣ ਵਾਲੇ ਵਲੌਗਸ ਚ ਰਿਵੀਲ ਕਰਾਂਗੇ ਕੀ ਕਰ ਰਹੀ ਆ ਅੱਛਾ ਬਈ ਬਾਅਦ ਚ ਗੱਲ ਕਰਦੇ ਅੱਛਾ ਬੰਦ ਕਰਤਾ ਸੋ ਆ ਗਏ ਪਹੁੰਚ ਗਏ ਹਸਪੀਟਲ ਰੋਟੀ ਲੈ ਕੇ ਤੇ ਦੇਖਦੇ ਆ ਹੁਣ ਬੇਬੀ ਦੇਖਣ ਨੂੰ ਮਿਲਦਾ ਸਾਨੂੰ ਕਿ ਨਹੀਂ ਮਿਲਦਾ ਬਾਕੀ ਜਾ ਰਹੇ ਆ ਅੱਗੇ ਅੱਗੇ ਪਹੁੰਚ ਗਏ ਸੀ ਆ ਗਿਆ ਜੀ ਜਿਹੜਾ ਤਾਂ ਰੂਮ ਬੇਬੀ ਅਭੀ ਵੀ ਦੇਖਨੇ ਕੋ ਨਹੀਂ ਮਿਲੀ ਇਹਦੀ ਸ਼ਕਲ ਦੇਖ ਲੋ ਕਹਿੰਦੇ ਹੋ ਹਮਾਰਾ ਬੇਬੀ ਐ ਵੀ ਥੋੜੇ ਦਿਖ ਜਾਏਗਾ ਤੇਰੋ ਹੈ ਮਾਮੇ ਨੇ ਪੈਸੇ ਨਹੀਂ ਪਾਏ ਨਾ ਉਹਨੂੰ ਅੱਜ ਸਗਨ ਦੇਣਾ ਸੀ ਉਹੀ ਤਾਂ ਕਰਨ ਆਇਆ ਕਰਨ ਗਿਆ ਬੇਬੀ ਦਿੱਕੇ ਤਾਂ ਸਹੀ ਸਾਨੂੰ ਅਜੇ ਆਈ ਨਹੀਂ ਬੇਬੀ ਤੇ ਟ੍ਰਿਪ ਲੱਗ ਰਹੀ ਹਾਂ ਉਹ ਮਤਲਬ ਉਹ ਵੀ ਸਵੇਰੇ ਸਵੇਰ ਦੀ ਜਿਹੜੀ ਇੱਕ ਝਲਕ ਦੇਖੀ ਹੋਈ ਆ ਨਾ ਉਹਦੀ ਬਸ ਉਹੀ ਦੇਖੀ ਹੋਈ ਆ ਸਵੈਟਿੰਗ ਬੰਦ ਨਹੀਂ ਹੋ ਗਈ ਤੋ ਇਸ ਤਰਫ ਗਿਆ ਥਾ ਇਹ ਵੀ ਸਭ ਬੈਠੇ ਨੇ ਇਸਨੇ ਫੈਮ ਤੇ ਇਸ ਕਰ ਲਿਆ ਕੀ ਕਰਨਾ ਆਪਨੇ ਜਬ ਬੇਬੀ ਆਏਗਾ ਦੇ ਪਾਰੀਆ ਤਾਂ ਨਹੀਂ ਕਰ ਸਕਤੇ ਹਮ ਬਹੁਤ ਛੋਟਾ ਹੈ ਉਹ ਬਸ ਦੇਖਣਾ ਹੀ ਆ ਦੂਰ ਸੇ ਬੇਬੀ ਬਹੁਤ ਛੋਟਾ ਹੈ ਅਭੀ ਉਹ ਦੇਖੋ ਇਹ ਬੇਬੀ ਦੇਖ ਲੋ ਤਾਂ ਤੁਸੀਂ ਸਾਰੇ ਇਹ ਵੀ ਤਾਂ ਬੇਬੀ ਹੈ ਲੱਡੂ ਵਟ ਆਰ ਯੂ ਡੂਇੰਗ ਪੜਕੂ ਪੜਕੂ ਪੜਕ ਲੱਡੂ ਉਹ ਲੱਡੂ ਹੈ ਕਿਆ ਇਹ ਨਾ ਹੈ ਪਾਪਾ ਨਹੀਂ ਬਣਾਇਆ ਲੱਕੀ ਸਿੰਘ ਉਹਨਾਂ ਦੇ ਕਹਿ ਕਹਿ ਕੇ ਬਣਵਾਇਆ ਅੱਛਾ ਮੇਰੀ ਗੱਲ ਸੁਣੋ ਇੱਕ ਜੀਜੂ ਕਿਹਦਾ ਲੱਗ ਰਿਹਾ ਸੈਕਿੰਡ ਬੇਬੀ ਦੇ ਬਾਰੇ ਵਿੱਚ ਕੀ ਆਪਣੇ ਕੁਝ ਮਤਲਬ ਬਿਆਨ ਕੁਝ ਦੇਣਾ ਚਾਹੋਗੇ ਵੀ ਜਜ਼ਬਾਤ ਅੰਦਰ ਸੇ ਆਵਾਜ਼ ਜੋ ਆ ਰਹੀ ਹੈ ਉਸ ਨੂੰ ਸ਼ੇਅਰ ਕਰਨਾ ਚਾਹੀਏ ਆਪ ਜਜ਼ਬਾਤ ਬਹੁਤ ਹੈ ਸਾਰੇ ਉਹ ਇਮੋਸ਼ਨਲ ਵਾਲਾ ਇਮੋਸ਼ਨਲ ਵਾਲਾ ਉਹ ਜੀ ਆਈ ਬਹੁਤ ਖੁਸ਼ ਹੈ ਸਾਰੇ ਹਮ ਬਹੁਤ ਖੁਸ਼ ਹੈ ਅਜੇ ਬੇਬੀ ਨੂੰ ਅਜੇ ਤੱਕ ਪੇਸ਼ ਨਹੀਂ ਕੀਤਾ ਗਿਆ ਅੱਛਾ ਇਹ ਵੀ ਹਸਪੀਟਲਸ ਦਾ ਹਰ ਹਰ ਅਲੱਗ ਅਲੱਗ ਹਸਪੀਟਲਸ ਦਾ ਅਲੱਗ ਅਲੱਗ ਰੂਲ ਹੁੰਦਾ ਜਿੱਥੇ ਅਰਨਾਜ਼ ਹੋਈ ਸੀ ਹਨਾ ਤੇ ਉਹਨਾਂ ਦਾ ਇਦਾਂ ਦਾ ਕੋਈ ਰੂਲ ਨਹੀਂ ਸੀ ਉਹਨਾਂ ਨੇ ਨਾਲ ਹੀ ਬੇਬੀ ਦੇ ਦਿੱਤਾ ਸੀ ਹਨਾ ਹੁਣ ਇਹ ਹਸਪੀਟਲ ਦਾ ਰੂਲ ਅਲੱਗ ਹੈਗਾ ਕਿ ਬੇਬੀ ਨੈਕਸਟ ਡੇ ਦੇਣਗੇ ਅੱਜ ਪੂਰਾ ਦਿਨ ਬੇਬੀ ਨਹੀਂ ਦਿੱਤਾ ਸੋ ਹਰ ਹਸਪੀਟਲ ਦੇ ਰੂਲਸ ਅਲੱਗ ਅਲੱਗ
ਜਿੱਥੇ ਅਗਮ ਹੋਇਆ ਸੀ ਉਹ ਵੀ ਦਿੱਲੀ ਹੋਇਆ ਸੀਗਾ ਉਹ ਵੀ ਹਸਪੀਟਲ ਦਾ ਰੂਲ ਹੈ ਨਹੀਂ ਸੀ ਉਹਨਾਂ ਨੇ ਵੀ ਨਾਲ ਹੀ ਦੇਤੀ ਸੀ ਸੋ ਡਿਫਰੈਂਟ ਡਿਫਰੈਂਟ ਰੂਲਸ ਆਫ ਡਿਫਰੈਂਟ ਡਿਫਰੈਂਟ ਹਸਪੀਟਲਸ ਮੈਂ ਤਾਂ ਜਦੋਂ ਦਰਵਾਜ਼ਾ ਖੁੱਲਦਾ ਤਾਂ ਮੈਂ ਨਜ਼ਰ ਜਾਂਦੀ ਆ ਬੇਬੀ ਨੂੰ ਤਾਂ ਹਲੇ ਵੀ ਨਹੀਂ ਮਿਲੀ ਆਏ ਨਾ ਮੈਂ ਜਦੋਂ ਪਹਿਲੇ ਵੀ ਗਈ ਹੋਈ ਸੀ ਇੱਕ ਵੀਡੀਓ ਮੈਂ ਤਾਂ ਸਬੂਤ ਆ ਆਪਕੀ ਹਾਂ ਕੋਲ ਬੈਠ ਕੇ ਗੱਲਾਂ ਕਰ ਰਹੇ ਹੋ ਬੇਬੀ ਨਾਲ ਤੁਸੀਂ ਹਾਂ ਮੈਂ ਨਹੀਂ ਦੇਖਾ ਮੈਨੇ ਵੀ ਖਿਲਾਇਆ ਹੀ ਨਹੀਂ ਉਸੇ ਤੋਂ 8 ਵਜੇ ਨਹੀਂ ਦੇਖਿਆ ਤੁਸੀਂ ਇਹ ਝੂਠ ਬੋਲ ਰਹੇ ਹੋ ਮੰਮੀ ਤਾਂ ਖਾਣਾ ਕਿਵੇਂ ਲਗਾ ਇਹ ਬਤਾਓ ਬਿਲਕੁਲ ਅੱਛਾ ਹੈ ਨਾ ਵਿਕਾਸ ਸ਼ੈਫ ਹੈ ਨਾ ਮਾਰਾ ਜੀਜੂ ਜੀ ਅੱਛਾ ਨਹੀਂ ਤਾਂ ਜ਼ਿੰਦਗੀ ਚ ਰੋਟੀ ਚਾਹੀਦੀ ਨਹੀਂ ਚਾਹੀਦੀ ਨਾ ਬੰਦ ਕਰਾਈਏ ਜਰਾ ਬਸ ਬਸ कुछ मीठा हो जाए मदर इन लॉ मदर इन अग्रवाल की है मिष्ठानम कर दिया ना उसने नाम बड़ी स्वाद है मम्मी जी यही स्वाद है ना जलेबी ले लो एक और रख लो आप लोगों के लिए लाइव में हमने नहीं खाने हमारे पास डब्बा पड़ा घर पे गिर लो दीदी सॉरी चार पांच महीने सॉरी हेलो इधर सुन तुम देख कितना बोल रही है तेरे देखना नहीं दीदी मैं एक बात बताती हूँ आपको जब हम बेबी देख लिया ना हमने हम खाना खाने चले गए ना जरूरी थी है ना इसको फ्राइज खिलाने चले गए सारी रस्ते टिंकू नू देख ला एक बार बस थे मैंने चैन मिल जाएगा हुन मैं टिंकू नू देख ला जब असी अंदर एंट्री कर रहे थे हॉस्पिटल बस हुन मैं टिंकू नू देख ला टिंकू आ गई हो गई चल डांस करके के दिखा दे अरु बन गई बिग सिस्टर बल्ले बल्ले हैं मेनू साफ करन आ गई है मैं गंदी हाँ बंदा कुछ लो जी मामा जी ने चक लिया बेबी ये मामा है मैं मामी हूँ ये बहन है बड़ी इससे इसकी बड़ी बहन है ये पापा छोटा बेबी देख लो ऐसा देखो ओ छोटा बेबी आया अपने घर पे अरे बेबी क्या अच्छा है दूर दूर कर दो दूर दूर फ्रैंकिस करो छोटे बेबी नु जसमीत ने मेरे तो जबरदस्ती ले लिया मम्मी ने बेबी ले लिया हां जी नानी जी फड़ लिया बेबी फड़ लिया नहीं दिख रही शकल छोड़ दो इतनी दूर से नहीं दिखती क्योंकि तुहानू पता ही है जो फेस रिवील नहीं कर सकते क्योंकि हर फैमिली का अपना अपना एक रूल होता है इस करके सो ये हो रहा है मम्मी दी गोद च खेल रहा है बेबी दीदी वेटिंग चा असि तीनों खेल आए हैं बाल और अनाज ने भी देख लिया हाँ अनाज खुश हो रही थी बहुत हाँ नहीं एदे वाल भी मम्मी कने कने है ना काले काले शाह काले वाला न्याणा बस सारे भी टेंशन जो भी ना अंदर अपन दिखा दो टाइम आते दिखा दो पैक कर
पहले होने तो ही बच्चा होने तो ही बच्चा जाना बच्चा ना बच्चा आंदा ही कहना अपना करना हाथ लादा शुक्र परमात्मा मेनू तो उल्टी लटकाया होया सी बाहर आ गया मेरे लॉक तो पैर सब ढोंग धड़ ढोंग धड़ ज्यादा गिर उठा बेबी सोना जा अरे मम्मा भी नहीं मम्मा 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 चलो फिर अपन इनू टाटा कर लिया इनू कह छोटे जे छोने नु गा जा टाटा बाय बाय कल आवांगे गुगरू बाय मिलते हैं टेक केयर चंगा चंगा बाय बाय बीजू चल रहे घर हमारे पास आज का बेबी हम फोन ठीक है कल फोन कर दिए भाई हां जी फिर मैं घर आ चुका आन तो बाद जसमीत हूं उधर छड़ता वीडियो भी एडिटिंग हो गई अनाज भी उत्तर सो गई सी फिर मैं इतने डैड होने हूँ अंदर लेटे हुए ने ते मम्मी हॉस्पिटल है दीदी को रुके बाकी अज का ब्लॉग तुम सारा कि लगा कमेंट करके जो दस्यो तो हाँ एक चीज़ तुम सारा रहेगी कि बेबी दिखाया नहीं बेबी दसिया नहीं है ना थोड़ा जा फैमिली इशू करके हले आप तुम सारा नहीं दस सकते तो दूजी गल बेबी आया और गया क्योंकि उन्होंने हले नर्सरी रख रहे क्योंकि दीदी अज फिर फीड कराने उन्होंने लेके आते इधर बाकी नर्सरी से तो दिन च मतलब अज तो इधर आया पहले तीन घंटे बाद लैके आए थे फिर दो घंटे बाद फीड कराने लैके आ रहे थे तो इस करके आप ज़्यादा बेबी की वल नहीं दिखा पे तो सॉरी वो तो ब्लॉग अच्छा लगे चैनल करो जरूर सबसक्राइब वीडियो करो लाइक शेयर कमेंट तो जिदा प्यार दे रहे हो अभी प्यार देंदे रहो बस चैनल में करो सबसक्राइब अगे शेयर करो तो मिलते हैं कल दोबारा फिर किसी नवे ब्लॉग के नाल टिल देन बाय।